ਆਧਾਰ ਕਾਰਡ ਲੱਗਦਾ ਆਧਾਰ ਕਾਰਡ ਚਾਹੀਦੀ ਹੈ ਸੀਟ ਉਹ ਮੰਤਰੀਆਂ ਨੂੰ ਸੀਟ ਚਾਹੀਦੀ ਭਾਜੀ ਕਿਦਾਂ ਨੇ ਆਸਿਆ ਬਹੁਤ ਨਾਈਸ ਅਨਬਿਲੀਵੇਬਲ ਨਾ ਬਾਹਰ ਨੇ ਨਏ ਜ਼ਿਲ੍ਹਾ ਦੇ ਖਾਈਓ ਦਿਖਦੀ ਹੈ ਆ ਦੇਖੋ ਆ ਤਾਂ बढ़िया मौका ਜਿਹਨੂੰ ਡਰ ਲੱਗਦਾ ਨਾ ਮੈਂ ਚੁੱਪ ਕਰਕੇ ਖੜ ਕੇ ਇੱਦਾਂ ਲੱਗ ਜਾ ਬਾਤ ਅਜੇ ਡਰ ਲੱਗਦਾ ਆ ਗਈਆਂ ਵੀ ਲੋਕ ਲਈ ਮੈਨੂੰ ਡਰ ਲੱਗਦਾ ਵਿਚਾਲੇ ਖੜੇ ਰਹੋ ਇਹ ਲੱਗਦਾ ਹੈ ਯਾਰ ਤੁਰਦੀ ਤਾਂ ਹੈ ਨਹੀਂ ਨਾ ਲੱਗਦਾ ਦੂਰ ਦੀ ਭੱਜੀ ਤਾਂ ਜਾ ਰਹੀ ਹੈ ਇੱਧਰ ਦੇਖ ਤਾਂ ਸਹੀ